ਸਤਿ ਸ਼੍ਰੀ ਅਕਾਲ। NRI ਸੀਰੀਜ਼ ਦੇ ਮੇਰੇ ਚੌਥੇ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਜੇ ਤੁਸੀਂ ਆਪਣਾ ਪੈਸਾ ਟ੍ਰਾਂਸਫਰ ਕਰ ਰਹੇ ਹੋ ਆਪਣੇ ਬੈਂਕ ਅਕਾਊਂਟਸ ਵਿੱਚ ਤਾਂ ਫਾਰਮ 15A2, 15CA, 15CB ਭਰਦੇ ਪਏ ਹੋ ਤਾਂ ਕਨਫਿਊਜ਼ ਹੋ ਗਏ ਹੋ, ਤੁਸੀਂ ਇੱਕਦਮ ਰਾਈਟ ਵੀਡੀਓ ਤੇ ਆਏ ਹੋ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਇਹ ਫਾਰਮਸ ਨੂੰ ਕਿੱਦਾਂ ਭਰੀ ਜਾਂਦਾ ਹੈ। ਅਸੀਂ ਇਨਕਮ ਟੈਕਸ ਪੋਰਟਲ ਤੇ ਵੀ ਇਹਨਾਂ ਫਾਰਮਸ ਨੂੰ ਭਰਨਾ ਸਿੱਖਾਂਗੇ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਮੈਂ ਤੁਹਾਡੀ NRI ਗਾਈਡ CA ਓਨਮ ਅਗਰਵਾਲ NRI 101 ਤੋਂ ਤੁਹਾਡਾ ਸਵਾਗਤ ਕਰਨੀ ਹੈ। ਅੱਜ ਅਸੀਂ NRI ਬੈਂਕ ਟ੍ਰਾਂਸਫਰਸ ਦੇ ਪਿੱਛੇ ਜਿਹੜੇ ਫਾਰਮਸ ਨੇ ਉਹਨਾਂ ਨੂੰ ਸਿੰਪਲੀਫਾਈ ਕਰਨਾ ਹੈ। ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਦੇਖਿਆ ਕਿ ਜੇ ਫੰਡ ਟ੍ਰਾਂਸਫਰ ਕਰਨਾ ਹੈ ਆਰਡੀਨਰੀ ਤੋਂ ਐਕਸਟਰਨਲ ਅਕਾਊਂਟ ਦੇ ਵਿੱਚ ਤਾਂ ਕਿਹੜੇ ਪ੍ਰੋਸੀਜਰ ਨੇ, ਕਿਹੜੇ ਡਾਕੂਮੈਂਟਸ ਨੇ, ਕਿਹੜੀ ਕੰਪਲਾਇੰਸਸ ਨੇ। ਜੇ ਤੁਸੀਂ ਇਹ ਵੀਡੀਓ ਮਿਸ ਕਰਤਾ ਡੋਂਟ ਵਰੀ ਜੀ, ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਹੈ, ਜਾਓ ਤੇ ਵੇਖੋ। ਹੁਣ ਅਸੀਂ ਦੇਖਨੇ ਹੈ ਕਿ ਕਿਹੜੇ 3 ਫਾਰਮਸ ਨੇ ਜਿਹੜੇ ਇਹਨਾਂ ਬੈਂਕ ਟ੍ਰਾਂਸਫਰਸ ਲਈ ਜ਼ਰੂਰੀ ਹੈ। ਪਹਿਲਾ ਹੈ ਫਾਰਮ A2। ਫਾਰਮ A2 ਹੈਗਾ ਜੀ RBI ਦੀ ਫੈਮਾ ਕੰਪਲਾਇੰਸ ਦਾ ਫਾਰਮ, ਜਿਹੜਾ ਤੁਹਾਡਾ ਲੋਕਲ ਬੈਂਕ ਇੰਡੀਆ ਵਿੱਚ ਉਹ ਤੁਹਾਨੂੰ ਇਹ ਫਾਰਮ ਦੇ ਦੇਵੇਗਾ। ਕੋਟਕ ਬੈਂਕ ਯੂਜ਼ਰਸ ਲਈ ਇਹ ਫਾਰਮ ਇਸ ਤਰ੍ਹਾਂ ਦਾ ਲੱਗਦਾ ਹੈ। ਹੁਣ ਵੱਖਰੇ ਬੈਂਕਾਂ ਦਾ ਵੱਖਰਾ ਵੱਖਰਾ ਫਾਰਮੈਟ ਹੈ ਜੀ, ਪਰ ਜੇ ਤੁਸੀਂ ਐਸੈਂਸ਼ਲੀ ਵੇਖੋਗੇ ਤੇ ਹਰ ਫਾਰਮ 'ਚ ਇਹ 4-5 ਗੱਲਾਂ ਹੀ ਪੁੱਛੀਆਂ ਜਾਂਦੀਆਂ ਕਿ ਇਹ ਪੈਸਾ ਕੌਣ ਭੇਜ ਰਿਹਾ, ਪੈਸਾ ਕਿਹਨੂੰ ਭੇਜਿਆ ਜਾਂਦਾ ਪਿਆ, ਕਿੰਨਾ ਪੈਸਾ ਭੇਜਣਾ ਹੈ, ਪੈਸਾ ਕਿੱਧਰੋਂ ਆਇਆ ਸੀ। ਇਹੀ ਹੈਗਾ ਜੀ ਇਸ ਫਾਰਮ ਦੇ ਵਿੱਚ। ਦੂਜਾ ਡਾਕੂਮੈਂਟ ਹੈ ਸਾਡਾ ਫਾਰਮ 15CB। ਜੇ ਤੁਸੀਂ 5 ਲੱਖ ਦੇ ਉੱਪਰ ਦੀ ਰਕਮ ਭੇਜਣੀ ਹੈ ਤੇ ਉਹਦੇ ਉੱਪਰ ਟੈਕਸ ਲੱਗਦਾ ਪਿਆ ਤਾਂ ਇਹ ਫਾਰਮ ਰਿਕੁਆਇਰਡ ਹੈ। ਇਹ ਫਾਰਮ CA ਦੀ ਸਟੈਂਪ ਹੈਗਾ ਜੀ ਕਿ ਸਾਰਾ ਟੈਕਸ ਪੇ ਹੋ ਗਿਆ ਇਸ ਅਮਾਊਂਟ ਦੇ ਉੱਤੇ। ਤਾਂ ਆਪਣੇ CA ਕੋਲ ਜਾਓ, ਉਹਦੇ ਕੋਲੋਂ ਇਹ ਫਾਰਮ ਭਰਵਾਓ, ਐਕਨੋਲੇਜਮੈਂਟ ਨੰਬਰ ਲਓ ਤਾਂ ਤੁਹਾਡਾ ਕੰਮ ਹੋ ਗਿਆ। ਤੀਜਾ ਫਾਰਮ ਹੈ ਫਾਰਮ 15CA। ਇਹ ਸੈਲਫ ਡਿਕਲੇਰੇਸ਼ਨ ਫਾਰਮ ਹੈ, ਮਤਲਬ ਤੁਸੀਂ ਆਪ ਹੀ ਡਿਕਲੇਰੇਸ਼ਨ ਦਿੰਦੇ ਪਏ ਹੋ ਕਿ ਅਸੀਂ ਜਿਹੜਾ ਪੈਸਾ ਭੇਜਣੇ ਪਏ ਆ ਉਹਦੇ 'ਤੇ ਸਾਰਾ ਟੈਕਸ ਪੇ ਕਰਦਾ ਹੈ। ਇਹ ਔਨਲਾਈਨ ਵੀ ਫਾਈਲ ਹੋ ਸਕਦਾ ਹੈ, ਆਫਲਾਈਨ ਵੀ ਫਾਈਲ ਹੋ ਸਕਦਾ ਹੈ। ਮੈਂ ਤੁਹਾਨੂੰ ਦੱਸਣੀ ਪਈ ਹਾਂ ਕਿ ਆਨਲਾਈਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਫਾਈਲ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਇਨਕਮ ਟੈਕਸ ਪੋਰਟਲ ਤੇ ਲੌਗਇਨ ਕਰਨਾ ਹੈ। ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਹੈਗਾ ਹੈ। ਯੂਜ਼ਰ ਨੇਮ ਜਿਹੜਾ ਕਿ ਤੁਹਾਡਾ ਪੈਨ ਕਾਰਡ ਨੰਬਰ ਹੈਗਾ ਉਹ ਪਾਓ, ਆਪਣਾ ਪਾਸਵਰਡ ਪਾਓ ਤੇ ਲੌਗਇਨ ਕਰੋ। ਇਹਦੇ ਵਿੱਚ ਤੁਹਾਨੂੰ ਆਪਸ਼ਨ ਦਿਖੇਗੀ ਸਾਹਮਣੇ ਈ ਫਾਈਲ, ਉਹਦੇ ਵਿੱਚ ਇਨਕਮ ਟੈਕਸ ਫਾਰਮਸ ਦੀ ਆਪਸ਼ਨ ਨੂੰ ਤੁਸੀਂ ਚੂਜ਼ ਕਰੋ। ਥਰਡ ਆਪਸ਼ਨਸ ਪਰਸਨਸ ਨਾਟ ਡਿਪੈਂਡੈਂਟ ਔਨ ਐਨੀ ਸੋਰਸ ਆਫ ਇਨਕਮ। ਇਹਦੇ ਵਿੱਚ ਜਾਓ, ਥੱਲੇ ਸਕਰੋਲ ਕਰੋ, ਤੁਹਾਨੂੰ ਫਾਰਮ 15CA ਦਾ ਆਪਸ਼ਨ ਦਿਖੇਗਾ, ਉਹਨੂੰ ਕਲਿੱਕ ਕਰੋ। ਇਹਦੇ ਵਿੱਚ ਆਪਣਾ ਫਾਈਨੈਂਸ਼ੀਅਲ ਈਅਰ ਭਰੋ, ਸਬਮਿਸ਼ਨ ਮੋਡ ਆਨਲਾਈਨ ਪਾਓ ਤੇ ਕੰਟੀਨਿਊ ਕਰੋ। ਇਹਦੇ ਵਿੱਚ 4 ਪਾਰਟਸ ਹੈਗੇ ਨੇ, A, B, C, D। ਜਿਹੜੀ ਵੀ ਤੁਹਾਡੀ ਸਿਚੁਏਸ਼ਨ ਹੈ ਅਕੋਰਡਿੰਗਲੀ ਆਪਣਾ ਪਾਰਟ ਤੁਸੀਂ ਚੂਜ਼ ਕਰਨਾ ਹੈ ਤੇ ਉਹਦੀ ਡਿਟੇਲ ਤੁਸੀਂ ਭਰਨੀ ਹੈ। ਤੁਸੀਂ ਵੇਖੋਗੇ ਪਾਰਟ C ਹੈਗਾ ਜਿੱਥੇ ਸਾਨੂੰ ਫਾਰਮ 15CB ਦੀ ਰਿਕੁਆਇਰਮੈਂਟ ਹੈ। ਇਹਦੇ ਵਿੱਚ ਤੁਹਾਡੇ ਕੋਲ ਐਕਨੋਲੇਜਮੈਂਟ ਨੰਬਰ ਮੰਗਦਾ ਹੈ, ਜਿਹੜਾ ਮੈਂ ਹੁਣੇ ਤੁਹਾਨੂੰ ਥੋੜੀ ਦੇਰ ਪਹਿਲਾਂ ਦੱਸਿਆ ਸੀ, ਜਿਹੜਾ ਤੁਹਾਡਾ CA ਦੇਵੇਗਾ। ਪ੍ਰੋਸੀਡ ਨੂੰ ਕਲਿੱਕ ਕਰੋ। ਇਹਦੇ ਵਿੱਚ ਆਪਣੀ ਰੈਮਿਟਰ, ਰਿਸੀਪੀਐਂਟ, ਰਿਮਿਟੈਂਸ ਦੀ ਡਿਟੇਲਸ ਤੇ ਵੈਰੀਫਿਕੇਸ਼ਨ ਦੀ ਡਿਟੇਲਸ ਭਰੋ। ਪ੍ਰੋਸੀਡ ਦਾ ਬਟਨ ਦਬਾਓ ਤਾਂ ਤੁਹਾਡਾ ਫਾਰਮ ਫਾਈਲਿੰਗ ਕੰਪਲੀਟ ਹੋ ਗਿਆ। ਜੇ ਤੁਹਾਡੇ ਤੇ ਕੋਈ ਹੋਰ ਪਾਰਟ ਐਪਲੀਕੇਬਲ ਹੈਗਾ ਤਾਂ ਉਹਦੀ ਡਿਟੇਲਸ ਭਰੋ, ਰੈਲੇਵੈਂਟ ਡਾਕੂਮੈਂਟਸ ਅਪਲੋਡ ਕਰੋ ਤਾਂ ਫਿਰ ਤੁਸੀਂ ਪ੍ਰੋਸੀਡ ਦਾ ਬਟਨ ਦਬਾਓ। ਤੁਸੀਂ ਯਾਦ ਰੱਖਣਾ ਹੈ ਕਿ ਆਪਣੇ ਫਾਰਮ ਦਾ ਐਕਨੋਲੇਜਮੈਂਟ ਰਿਸੀਟ ਦਾ ਤੁਸੀਂ ਪ੍ਰਿੰਟ ਆਊਟ ਜ਼ਰੂਰ ਲੈਣਾ ਹੈ। ਇੱਕ ਪ੍ਰੋਫੈਸ਼ਨਲ ਟਿਪ, ਜਦੋਂ ਵੀ ਕੋਈ ਸਟੈਚੂਟਰੀ ਡਾਕੂਮੈਂਟ ਭਰੋ ਜਾਂ ਜਦੋਂ ਵੀ ਕੋਈ ਫਾਰਮ ਭਰੋ ਤਾਂ ਆਪਣੇ ਸਪੋਰਟਿੰਗ ਡਾਕੂਮੈਂਟਸ ਜਿਸ ਤਰ੍ਹਾਂ ਵਿਲ, ਰੈਂਟ ਡੀਡ, ਬੈਂਕ ਸਟੇਟਮੈਂਟ, ਟਿਊਸ਼ਨ ਬਿੱਲ, ਐਡਮਿਸ਼ਨ ਡਾਕੂਮੈਂਟ, ਪ੍ਰੋਪਰਟੀ ਪੇਪਰ, ਇਹਨਾਂ ਡਾਕੂਮੈਂਟਸ ਨੂੰ ਹਮੇਸ਼ਾ ਹੈਂਡੀ ਰੱਖੋ। ਲੈਪਟਾਪ ਵਿੱਚ ਇੱਕ ਫੋਲਡਰ ਬਣਾਓ ਤਾਂ ਇਹ ਡਾਕੂਮੈਂਟਸ ਨੂੰ ਉਹਨਾਂ ਵਿੱਚ ਰੱਖੋ। ਦੈਟਸ ਇਟ ਦੋਸਤੋ, ਇਹ ਸੀ ਸਾਡਾ ਫਾਸਟ ਟਰੈਕ ਬੈਂਕਿੰਗ ਫਾਰਮਸ ਦੇ ਉੱਤੇ ਵੀਡੀਓ। ਜੇ ਫਿਰ ਵੀ ਤੁਹਾਡੇ ਕੋਈ ਕੁਐਸਚਨਸ ਹੈ ਪਲੀਜ਼ ਉਹਨਾਂ ਨੂੰ ਕਮੈਂਟ ਸੈਕਸ਼ਨ ਵਿੱਚ ਪਾਓ। ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ, NRIs ਨਾਲ, ਜਿਹੜੇ NRIs ਬਣਨ ਵਾਲੇ ਆ ਉਹਨਾਂ ਦੇ ਨਾਲ ਪਲੀਜ਼ ਸ਼ੇਅਰ ਕਰੋ। ਸਬਸਕ੍ਰਾਈਬ ਬਟਨ ਦਬਾਓ, ਮੈਂ ਤੁਹਾਨੂੰ ਹੋਰ ਵੀ NRI ਮੁੱਦਿਆਂ ਦੇ ਉੱਤੇ ਵੀਡੀਓਜ਼ ਬਣਾਉਣੀ ਪਈਆਂ। ਜੇ ਤੁਹਾਨੂੰ 1-on-1 ਹੈਲਪ ਚਾਹੀਦੀ ਹੈ ਤੁਸੀਂ ਮੈਨੂੰ WhatsApp ਦੇ ਥਰੂ ਅਪਰੋਚ ਕਰ ਸਕਦੇ ਹੋ।
ਮੈਂ ਸੀ ਓਨਮ ਅਗਰਵਾਲ ਵਨ ਸਟਾਪ ਕੰਸਲਟੈਂਟਸ ਤੋਂ ਟਾਟਾ।